हाँ जी, अलीशा, हाउ आर यू? यू लुक वेरी, यू आई लुक एम वेरी चीयरफुल, यू लुक वेरी हैप्पी. आई थिंक ऑल द थैंक यू एक्सपेंस सो ऑफ मच. कमिंग टू इंडिया टू मीट योर हस्बैंड इज नाउ बीइंग फ्रूटफुल. सो लेट मी जस्ट स्टार्ट बाय जस्ट अ लिटिल थ्रू सम हिस्ट्री ऑफ योर्स. दिस इज द सेकेंड टाइम योर हस्बैंड गॉट द इंटरव्यू. Yes, so And we applied 6 times, and this is the second time out of 6 times we got interview. wow, so this is the sixth attempt, and you have done 5 times earlier, and 5 times the visa was refused, and this is the sixth time. And so you asked Manish to pay $1,000 to Sukhman so that we can get some interview training and then read some mock practice, and now we had an interview 2 days ago. Yes, day before yesterday. Yeah, Day for 2 days yesterday, ago. we had the interview. Tell me the experience on, did you also accompany the husband to go inside and sitting with the interview, or you were waiting outside? No, we went. I went inside. So actually, we went for an interview. I accompany Manish, and we went in the cabin, and they just said, the visa officer said just to like they he asked me to wait outside. So first Manish was in the room for 1 hour, and then he called me, and I just took 5 minutes. I will come to Manish later on, but what were you asked? What did they ask you? Actually, they already interviewed Manish before I went into the cabin. So they were already having notes. They asked me Manish all the questions regarding what my sisters do, what my grandmother name, what my how are, like, is our marriage was arranged marriage or love marriage. If it is, like, they even asked, like, so I'm Sikh and Manish is Hindu, so how come an arranged marriage can be, a different caste. So all these questions, and they were having this white paper full of all details, and after that he was just matching everything with me. He asked me, just show me your mama ji, show me your sister, what she do and all that stuff. So he was just cross-questioning me. Cross matching the answers from the first one and to you, and that's how. Okay, good. So let us talk to Manish, and let's see what is what was experience. Manish, किस तरह होया जब तुसी एंटर कीता, तुसी अपना चैम्बर, ते फिर किस तरह उन्होंने तुहाडा वेलकम कीता, किदा किदा शुरू हुई गलबात? ਤੁਹਾਡਾ ਬਹੁਤ ਥੈਂਕ ਯੂ ਕਰਨਾ ਚਾਹੁੰਦਾ, ਬਹੁਤ ਥੈਂਕਸ ਕਰਨਾ ਚਾਹੁੰਦਾ. ਇਹ ਸਭ ਤੁਹਾਡੀ ਬਦੌਲਤ ਹੋਇਆ, ਕਿਉਂਕਿ ਜੋ ਤੁਸੀਂ ਕੁਐਸਚਨ ਟੋਟਲੀ ਪ੍ਰਪੇਅਰ ਕਰਵਾਏ ਐਜ਼ ਇਟ ਇਜ਼ ਸੇਮ, ਉਦਾਂ ਹੀ ਮੇਰੇ ਤੋਂ ਕੁਐਸਚਨਿੰਗ ਹੋਈ ਕਿ ਜਿਸ ਤਰ੍ਹਾਂ ਅਲੀਸ਼ਾ ਦੇ ਸਿਸਟਰਸ ਬਾਰੇ ਉਹ ਕੀ ਕਰਦੇ ਨੇ, ਉਹਨਾਂ ਦੀ ਏਜ ਕਿੰਨੀ ਆ, ਔਰ ਕਿੱਥੇ ਉਹ ਜੋਬ ਕਰਦੇ ਨੇ ਜਾਂ ਕੀ ਸਟੱਡੀ ਕਰ ਰਹੇ ਨੇ, ਜਾਂ ਫਿਰ ਉਹਨਾਂ ਦੀ ਫੈਮਿਲੀ ਇਨਫੋਰਮੇਸ਼ਨ, ਪੂਰੀ ਇਨ-ਲਾਜ਼ ਇਨਫੋਰਮੇਸ਼ਨ ਜੋ ਮੈਨੂੰ ਜਿੱਦਾਂ ਸੁਖਮਨ ਭਾਜੀ ਨੇ ਔਰ ਤੁਸੀਂ ਰੈਡੀ ਕਰਵਾਇਆ ਸੀ, ਸੇਮ ਐਜ਼ ਇਟ ਇਜ਼ ਉਹੀ ਚੀਜ਼ਾਂ ਮੇਰੇ ਤੋਂ ਪੁੱਛੀਆਂ ਗਈਆਂ ਉੱਥੇ. ਔਰ ਮੇਨ ਚੀਜ਼ ਜਿਹੜੀ ਅਲੀਸ਼ਾ ਦੀ ਉੱਥੇ ਜੋਬ ਹਿਸਟਰੀ, ਕੀ ਉੱਥੇ ਜੋਬ ਕਰ ਰਹੇ ਨੇ, ਪਹਿਲਾਂ ਉਹਨਾਂ ਨੇ ਸਭ ਤੋਂ ਪਹਿਲਾਂ ਕੈਨੇਡਾ ਜਾ ਕੇ ਉੱਥੇ ਕਿਹੜੀ ਜੋਬ ਕੀਤੀ. ਔਰ ਫਿਰ ਨੈਕਸਟ ਕੁਐਸਚਨਿੰਗ ਹੋਈ ਕਿ ਜਿੱਦਾਂ ਉਹਨਾਂ ਦਾ ਜੋ ਵੀ ਉੱਥੇ ਦਾ ਮਤਲਬ ਸਟੱਡੀ ਆ, ਜਿੱਦਾਂ ਉਹਦੇ 'ਚ ਕਿੰਨੀ GPA ਆ ਉਹਨਾਂ ਦੀ, ਔਰ ਟੋਟਲੀ ਮਤਲਬ ਕਿ ਉਹਨਾਂ ਦਾ 2 ਸਾਲ ਦਾ ਜੋ ਕੈਨੇਡਾ ਦਾ ਐਕਸਪੀਰੀਅੰਸ ਆ. ਮੇਰੇ ਤੋਂ 1 ਘੰਟਾ ਇੰਟਰਵਿਊ ਲਈ, ਮੇਰੀ ਪੂਰਾ ਮਤਲਬ ਡਿਟੇਲਸ ਉਹਨਾਂ ਬਾਰੇ ਪੁੱਛਿਆ ਮੇਰੇ ਤੋਂ, ਇਹ ਸਾਰੇ ਜਿਹੜੇ ਕਿੱਥੇ ਰਹਿ ਤੁਸੀਂ ਰਹੇ ਨੇ, ਸਾਰੇ ਜਿਹੜੇ ਉਹਨਾਂ ਦਾ ਹੋਲਡ ਐਡਰੈਸ. क्वेश्चन दसे हैं, तुहानू याद होगा कि 2 दिन पहला जब आपां प्रैक्टिस कर रहे सी, तुहानू लग रहा सी कि मैं बड़े थोड़ा पर टफ कॉम्प्लिकेटेड क्वेश्चंस सी, बहुत ही टफ सी. हाँ जी टफ क्वेश्चन पूछा, लेकिन ये सारे सारे उधर आ गए. बिल्कुल सर, बिल्कुल, जो ए टू जेड तुसी क्वेश्चन रेडी कराए, सेम टू सेम वही क्वेश्चन आई. सो इंटरव्यू का फायदा हो गया, ट्रेनिंग का फायदा हो गया. ट्रेनिंग का फायदा हो गया. उन्होंने ये भी क्वेश्चन किया कि तुम्हारी वाइफ की स्टडी कंप्लीट हो गई सी, फिर वो मतलब स्टडी कंप्लीट करने के बाद वापस इंडिया क्यों नहीं तुम्हारे को आके रहे, ये भी सवाल मैं पूछा सी, तुम्हें याद करो. हाँ जी, हाँ जी सर, उही चीजा जो मैंने प्रिपेयर कराई गई उही सेम मैंने पूछिया, बट मैं पूरा कॉन्फिडेंस च सीगा, क्योंकि जो मैंने क्वेश्चन सुखमन भाई ने रेडी करवाए और तुसी दस्या, एज इट इज वो चीजा आई मेरे. और इतने तक ये भी पूछा कि अलीशा को किन्ने फंड ने अकाउंट, ऐदा सारा मतलब डिटेल्स च पूछा. मेरे ख्याल है कि एग्जामिनेशन तो पहला ही पर्चा आउट हो गया शायद. हाँ जी, बस इदा कह लो कि पहला ही वो चीजा
ਜਿੱਦਾਂ ਲੱਕਲੀ ਤੁਸੀਂ ਮੇਰੇ ਲਈ ਰੱਬ ਬਣ ਕੇ ਆਏ ਹੋ, ਉਹ ਚੀਜ਼ਾਂ ਮੈਨੂੰ ਪਹਿਲੇ ਹੀ ਡਿਸਪਲੇ ਕਰਵਾ ਦਿੱਤੀਆਂ ਸਾਰੀਆਂ, ਔਰ ਮੈਂ ਪੂਰੇ ਕੌਨਫੀਡੈਂਸ ਨਾਲ ਸਰ ਜੋ ਮੇਰੇ ਨਾਲ ਇੰਟਰਪ੍ਰੇਟਰ ਮੈਮ ਸੀਗੇ ਰੂਪਾਲੀ ਮੈਮ, ਉਹਨਾਂ ਨੇ ਮਤਲਬ ਮੈਨੂੰ ਇਹ ਚੀਜ਼ ਦੱਸੀ ਕਿ ਤੁਸੀਂ ਬਹੁਤ ਕੌਨਫੀਡੈਂਟ ਆਨਸਰ ਦਿੱਤੇ ਜੋ ਵੀ ਸਰ ਮੈਨੂੰ ਲੱਗ, ਉਸ ਟਾਈਮ ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਅੱਜ ਜ਼ਿੰਦਗੀ ਦਾ ਮਤਲਬ ਇੱਕ ਏਦਾਂ ਦਾ ਇਮਤਿਹਾਨ ਆ ਕਿ ਗੱਲ ਉੱਧਰ ਜਾਂ ਇੱਧਰ, ਬਸ ਏਦਾਂ ਕਿ ਹੁਣ ਜੇ ਮੈਂ ਇੱਥੇ ਵੀ ਰੁਕ ਗਿਆ ਤਾਂ ਬਸ ਫਿਰ ਗਿਆ। ਬਟ ਸਰ ਉਹ ਮੇਰੇ ਲਈ ਬਹੁਤ ਈਜ਼ੀ ਲੱਗ ਰਿਹਾ ਸੀ ਉਸ ਟਾਈਮ, ਕਿਉਂਕਿ ਜੋ ਮੈਨੂੰ ਕੁਐਸਚਨ ਕਰ ਰਹੇ ਸੀ ਉਹ ਮੈਂ ਪਹਿਲਾਂ ਮਤਲਬ ਰੈਡੀ ਕੀਤੇ ਹੋਏ ਸੀ, ਕਿਉਂਕਿ ਤੁਹਾਡੇ ਥਰੂ ਉਹ ਚੀਜ਼ਾਂ ਮੇਰੇ ਮਾਈਂਡ 'ਚ ਘੁੰਮ ਰਹੀਆਂ ਸੀ। ਉਹ ਈਜ਼ੀ ਈਜ਼ੀ ਮੇਰੇ ਖਿਆਲ ਤਾਂ ਤੁਹਾਨੂੰ ਲੱਗਦਾ ਕਿ ਕਿਉਂਕਿ ਤੁਸੀਂ ਤੁਹਾਡੀ ਸਾਰੀ ਕਿਤਾਬ ਪੜ੍ਹੀ ਹੋਈ ਹੈ ਪਹਿਲਾਂ ਦੀ, ਅਤੇ ਹੁਣ ਆਪਾਂ ਐਗਜ਼ਾਮ ਨੂੰ ਕਹਿ ਰਹੇ ਜਿੱਥੋਂ ਮਰਜ਼ੀ ਜਿਹੜਾ ਪੇਪਰ ਚਾ ਖੋਲ ਕੇ ਤੁਸੀਂ ਜਿਹੜਾ ਪੇਜ 'ਤੇ ਲੱਗ ਕੇ ਕੋਈ ਕੁਐਸਚਨ ਬਣਾ ਲਓ, ਸਾਰੀ ਕਿਤਾਬ ਤਾਂ ਅਸੀਂ ਪੜ੍ਹੀ ਹੋਈ ਹੈ। ਬਿਲਕੁਲ ਹਾਂ ਜੇ ਕਿਤਾਬ ਨਹੀਂ ਪੜ੍ਹੀ ਹੈ ਫਿਰ ਮੁਸ਼ਕਿਲ ਹੋ ਜਾਣਾ ਲੇਕਿਨ ਜਿਹਨੇ ਕਿਤਾਬ ਪੜ੍ਹੀ ਹੈ ਇਕੱਲਾ ਪੇਜ ਪੜ੍ਹਿਆ ਤੇ ਫਿਰ ਤੇ ਕੋਈ ਚੱਕਰ ਨਹੀਂ। ਬਾਕੀ ਹੋਰ ਜਿਹੜੇ ਵੀਜ਼ਾ ਅਫਸਰ ਦਾ ਤੁਹਾਡਾ ਟ੍ਰੀਟਮੈਂਟ ਕਿਸ ਤਰ੍ਹਾਂ ਸੀ
ਪੁੱਛ ਰਿਹਾ ਉਹ ਲਾਊਡਲੀ ਮੈਨੂੰ ਬਸ ਕਲੀਅਰਲੀ ਸੁਣਨਾ ਚਾਹੀਦਾ। ਉਹਨਾਂ ਨੇ ਮੈਨੂੰ ਫਰੈਂਕਲੀ ਇੱਦਾਂ ਕਹਿ ਦਿੱਤਾ ਕਿ ਤੁਸੀਂ ਮੈਨੂੰ ਬਸ ਆਪਣੀਆਂ ਫੋਟੋਗ੍ਰਾਫਸ ਜੋ ਮੇਰੇ ਤੋਂ ਪੁੱਛੀਆਂ ਗਈਆਂ ਐਲਬਮਸ ਮੇਰੇ ਤੋਂ ਦੋਨੋਂ ਦੇਖੀਆਂ ਗਈਆਂ ਟੋਟਲੀ ਇੱਕ ਇੱਕ ਫੋਟੋ ਮੇਰੀ ਐਲਬਮ ਚੋਂ ਦੇਖੀ ਗਈ ਔਰ ਮੇਰੇ ਤੋਂ ਗੈਦਰਿੰਗ ਦਾ ਪੁੱਛਿਆ ਗਿਆ ਕਿੰਨੇ ਵਿਆਹ 'ਚ ਗੈਦਰਿੰਗ ਸੀਗੀ ਔਰ ਜਿਹੜਾ ਪੈਲਸ ਸੀ ਘਰ ਤੋਂ ਕਿੰਨੇ ਡਿਸਟੈਂਸ 'ਤੇ ਸੀ ਤੁਹਾਡੇ ਔਰ ਇਲੀਸ਼ ਇਨਲਾਉਜ਼ ਫੈਮਿਲੀ ਦੇ ਘਰ ਤੋਂ ਕਿੰਨੇ ਡਿਸਟੈਂਸ 'ਤੇ ਸੀ ਔਰ ਜਿਹੜੇ ਜਿਹੜੇ ਬੰਦੇ ਉੱਥੇ ਆਏ ਉਹਨਾਂ ਦੀ ਇਨਫੋਰਮੇਸ਼ਨ ਮੇਰੇ ਤੋਂ ਲਈ ਗਈ ਕਿ ਅਲੀਸ਼ਾ ਦੇ ਮਾਮਾ ਜੀ ਬਾਰੇ ਜਿਹੜੇ ਮਤਲਬ ਜਿੱਦਾਂ ਕਹਿ ਲਓ ਕਿ ਜਿਹਨਾਂ ਦੇ ਥਰੂ ਰਿਸ਼ਤਾ ਹੋਇਆ ਸੀ ਉਹਨਾਂ ਬਾਰੇ ਮੇਰੇ ਤੋਂ ਡਿਟੇਲ 'ਚ ਪੁੱਛਿਆ ਗਿਆ ਕਿ ਉਹ ਕੌਣ ਨੇ, ਕੀ ਕਰਦੇ ਨੇ, ਉਹ ਬਿਜ਼ਨਸ ਕਰਦੇ ਨੇ, ਕਿੱਥੇ ਨੇ, ਫਿਰ ਅਲੀਸ਼ਾ ਦੇ ਕਜ਼ਨ, ਸਿਸਟਰ, ਬ੍ਰਦਰ ਜਿੱਦਾਂ ਉਹਨਾਂ ਬਾਰੇ ਥੋੜ੍ਹਾ ਇੱਦਾਂ। ਇਹ ਜਿਹੜੇ ਤੁਹਾਡੇ ਪਹਿਲਾਂ 5 ਵਾਰ ਰਿਫਿਊਜ਼ ਹੋ ਚੁੱਕੇ ਆ ਉਹਦੇ ਬਾਰੇ ਦੱਸੋ ਕਿ ਉਹ ਕਿਸ ਤਰ੍ਹਾਂ ਰਿਫਿਊਜ਼ ਹੋਏ। ਪਹਿਲਾਂ ਇੱਕ ਪਹਿਲੀ ਵਾਰ ਰਿਫਿਊਜ਼ ਕਿਸ ਤਰ੍ਹਾਂ ਹੋਇਆ, ਨੰਬਰ 1 ਫਸਟ ਟਾਈਮ? ਸਰ ਫਸਟ ਟਾਈਮ ਮੈਂ ਮਤਲਬ ਕਿ ਮਸਕਟ ਸੀ ਜਦੋਂ ਮੈਂ ਵਿਜ਼ਟਰ ਵੀਜ਼ਾ ਅਪਲਾਈ ਕਰਨ ਜਾ ਰਿਹਾ ਸੀ ਤਾਂ ਅਲੀਸ਼ਾ ਦੀ ਇੱਕ ਫਰੈਂਡ ਸੀ, ਉਹਨਾਂ ਦਾ ਵੀਜ਼ਾ ਆਇਆ ਸੀ, ਕੰਸਲਟੈਂਟ ਸੀ ਕੈਨੇਡਾ, ਉਹਨਾਂ ਤੋਂ ਹੀ ਮਤਲਬ ਇਹਨਾਂ ਦੀ ਫਰੈਂਡ ਦੇ ਹਸਬੈਂਡ ਦਾ ਵੀਜ਼ਾ ਆਇਆ ਅਤੇ ਇਹਨਾਂ ਨੇ ਮੈਨੂੰ ਉਹਨਾਂ ਬਾਰੇ ਦੱਸਿਆ ਤਾਂ ਮੈਂ ਗੱਲ ਕੀਤੀ, ਉਹਨਾਂ ਨੇ ਮੈਨੂੰ ਮਨ੍ਹਾ ਕਰ ਦਿੱਤਾ ਵਿਜ਼ਟਰ ਵੀਜ਼ੇ ਦਾ ਕਿ ਨਹੀਂ ਤੁਸੀਂ ਇਹ ਕੈਟਾਗਰੀ ਨਹੀਂ ਅਪਲਾਈ ਕਰਨੀ, ਓਪਨ ਵਰਕ ਪਰਮਿਟ ਲਈ ਆਓ। ਔਰ ਫਿਰ ਮੈਂ ਫਸਟ ਟਾਈਮ ਉਹਨਾਂ ਦੇ ਥਰੂ ਅਪਲਾਈ ਕੀਤਾ ਅਤੇ ਉਹ ਉਹਨਾਂ ਨੇ ਜੋ ਵੀ ਮੇਰੇ ਤੋਂ ਡਾਕੂਮੈਂਟਸ ਮੰਗੇ, ਸਰ ਜਿੱਦਾਂ ਜੁਆਇੰਟ ਅਕਾਊਂਟ ਚਾਹੀਦਾ ਤੁਹਾਡਾ ਇੱਦਾਂ ਉੱਦਾਂ, ਮੈਂ ਸਾਰੀਆਂ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਈਆਂ। ਬਟ ਆਫਟਰ ਦੈਨ ਮੈਨੂੰ ਐਡੀਸ਼ਨਲ ਡਾਕੂਮੈਂਟ ਦੀ ਕਾਲ ਆ ਗਈ ਐਮਬੈਸੀ 'ਚੋਂ ਕਿ ਤੁਹਾਡੇ ਜੁਆਇੰਟ ਅਕਾਊਂਟ ਜੇ ਉਹ ਚੀਜ਼ਾਂ ਚਾਹੀਦੀਆਂ, ਅਤੇ ਫਿਰ ਮੈਨੂੰ ਲੱਗਾ ਕਿ ਮੈਂ ਤਾਂ ਇਹ ਚੀਜ਼ਾਂ ਪਹਿਲਾਂ ਹੀ ਦੇ ਦਿੱਤੀਆਂ, ਬਟ ਆਈ ਥਿੰਕ ਮੈਨੂੰ ਇੱਦਾਂ ਲੱਗਾ ਕਿ ਸ਼ਾਇਦ ਮੇਰੇ ਕੰਸਲਟੈਂਟ ਨੇ ਜਾਂ ਏਜੰਟ ਨੇ ਉਹ ਚੀਜ਼ਾਂ ਨਹੀਂ ਲਗਾਈਆਂ, ਫੁੱਲ ਮਤਲਬ ਉਹ ਡਿਟੇਲਸ ਨਹੀਂ ਐਮਬੈਸੀ 'ਚ ਪ੍ਰੋਵਾਈਡ ਕੀਤੀ ਜਾਂ ਕਿੱਦਾਂ। ਫਿਰ ਉਹ ਮੈਨੂੰ 3 ਮੰਥ ਬਾਅਦ, ਆਫਟਰ 3 ਮੰਥ ਬਾਅਦ ਐਡੀਸ਼ਨਲ ਡਾਕੂਮੈਂਟ ਮੰਗਣ ਤੋਂ ਬਾਅਦ ਇੰਟਰਵਿਊ ਦੀ ਕਾਲ ਆ ਗਈ। ਫਸਟ ਟਾਈਮ ਜਦੋਂ ਮੇਰੀ ਇੰਟਰਵਿਊ ਸੀ ਤਾਂ ਉਦੋਂ ਮੈਨੂੰ ਰਿਫਿਊਜ਼ ਕਰ ਦਿੱਤਾ ਉੱਥੇ ਕਿ ਤੁਹਾਡੀ, ਕਿਉਂਕਿ ਨਾ ਮੈਨੂੰ ਉਹਨਾਂ ਨੇ ਇੰਟਰਵਿਊ ਲਈ ਪ੍ਰਿਪੇਅਰ ਕਰਵਾਇਆ ਨਾ ਕੁਛ, ਉਹਨਾਂ ਨੇ ਕਿਹਾ ਕਿ ਬਸ ਤੁਹਾਡੇ ਤੋਂ ਮੈਰਿਜ ਦੇ ਕੁਸ਼ਚਨ ਪੁੱਛਣਗੇ, ਕਦੋਂ ਹੋਈ, ਕਿੱਦਾਂ, ਜੋ ਆਪਣੇ ਮੈਰਿਜ ਰਜਿਸਟਰਡ ਸਰਟੀਫਿਕੇਟ ਆ ਉਹ ਤੁਸੀਂ ਨਾਲ ਲੈ ਕੇ ਜਾਣਾ, ਇੱਦਾਂ ਦੀਆਂ ਚੀਜ਼ਾਂ, ਪ੍ਰੂਫ ਆਫ ਸੈਰੇਮਨੀ। ਬਸ ਪਹਿਲੇ ਜਿਹੜੇ ਜਦੋਂ ਪਹਿਲੇ ਕੰਸਲਟੈਂਟ ਸੀਗੇ ਉਹਨਾਂ ਨੇ ਇੰਟਰਵਿਊ ਦੀ ਕੋਈ ਤਿਆਰੀ ਨਹੀਂ ਕਰਾਈ, ਕੋਈ ਤਿਆਰੀ ਨਹੀਂ ਕਰਵਾਈ, ਮੈਂ ਕੁਛ ਇਸ ਬਾਰੇ ਦੱਸਿਆ ਕਿ ਉਹ ਕਿੱਦਾਂ ਇੰਟਰਵਿਊ ਹੋਏਗੀ ਉੱਥੇ, ਕੀ ਚੀਜ਼ ਆ, ਕੀ ਤੁਸੀਂ ਲੈ ਕੇ ਜਾਣਾ ਨਾਲ, ਕੁਛ ਤਾਂ ਡਾਕੂਮੈਂਟਸ ਮੈਂ ਨਾਲ ਵੀ ਨਹੀਂ ਕੈਰੀ ਕਰਕੇ ਲੈ ਕੇ ਗਿਆ ਸੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਕਿ ਅਲੀਸ਼ਾ ਦੇ ਉੱਧਰੋਂ ਜੋਬ ਆਪਣੇ ਸਟੱਡੀ ਦੇ ਡਾਕੂਮੈਂਟ ਵੀ ਨਾਲ ਮੈਨੂੰ ਲੈ ਕੇ ਜਾਣੇ ਚਾਹੀਦੇ ਆ, ਉਹ ਤਾਂ ਮੈਂ ਲੈ ਕੇ ਨਹੀਂ ਗਿਆ। ਤੁਹਾਨੂੰ ਯਾਦ ਹੈ ਜਦ ਆਪਾਂ ਪ੍ਰੈਕਟਿਸ ਕਰ ਰਹੇ ਸੀ ਤੁਹਾਨੂੰ ਮੈਂ ਬਾਰ ਬਾਰ ਪੁੱਛ ਰਿਹਾ ਸੀ ਕਿ ਤੁਸੀਂ ਡਾਕੂਮੈਂਟ ਲੈ ਕੇ ਆਏ ਹੋ, ਡਾਕੂਮੈਂਟ ਲੈ ਕੇ ਆਏ ਹੋ, ਡਾਕੂਮੈਂਟ ਲੈ ਕੇ ਆਏ ਹੋ, ਕਿਉਂਕਿ ਹਰ ਇੱਕ ਡਾਕੂਮੈਂਟ ਨਾਲ ਕਰਨਾ ਪੈਂਦਾ। ਹਾਂਜੀ ਸਰ, ਸਪੈਸ਼ਲੀ ਮੇਰੇ ਤੋਂ ਅੰਬੈਸੀ 'ਚ ਉਹਨਾਂ ਨੇ ਅਲੀਸ਼ਾ ਦੇ ਜੋਬ ਦੇ ਡਾਕੂਮੈਂਟ ਸੀ ਮੰਗੇ, ਮੇਰੇ ਡਾਕੂਮੈਂਟਸ ਤਾਂ ਉਹਨਾਂ ਨੇ ਦੇਖੇ ਹੀ ਨਹੀਂ, ਮੀਨ ਜ਼ਿਆਦਾਤਰ ਸਾਰਾ ਅਲੀਸ਼ਾ ਦੇ ਜੋਬ ਦੇ ਰਿਲੇਟਡ, ਹੋਰ ਜੋ ਵੀ ਫੰਡਸ, ਇਹ ਚੀਜ਼ਾਂ ਦੇਖੀਆਂ, ਹੋਰ ਕੁਛ ਹੋਰ ਫੋਟੋਗ੍ਰਾਫਸ ਮੇਨ, ਜਿੱਥੇ ਆਪਾਂ ਰਿਲੇਟਿਵਸ ਦੇ ਘੁੰਮਣ ਗਏ ਜਾਂ ਕਿੱਥੇ ਆਪਾਂ ਇਕੱਲਿਆਂ ਨੇ ਵਿਜ਼ਿਟ ਕੀਤਾ ਆ ਆਫਟਰ ਮੈਰਿਜ ਜਾਂ ਬਿਫੋਰ ਮੈਰਿਜ, ਇਹ ਪਿਕਸ ਦੇਖੀਆਂ ਬਸ। ਪਹਿਲੀ ਵਾਰ ਵਿਜ਼ਟਰ ਵੀਜ਼ਾ ਰਿਫਿਊਜ਼ ਹੋ ਗਿਆ ਮਸਕਟ ਤੋਂ, ਦੂਸਰੀ ਵਾਰ ਕਿੱਥੋਂ ਰਿਫਿਊਜ਼ ਹੋਏ? ਸਰ ਵਿਜ਼ਟਰ ਲਗਾਉਣ ਆ ਰਿਹਾ ਸੀ ਬਟ ਮੈਨੂੰ ਉਹਨਾਂ ਨੇ ਫਿਰ ਕੰਸਰਟ ਕੀਤਾ ਕਿ ਨਹੀਂ ਓਪਨ ਵਰਕ ਪਰਮਿਟ ਇਹ ਕੈਟਾਗਰੀ ਸਪੈਸ਼ਲ ਸਪਾਊਸ ਲਈ ਚੱਲੀ ਆ, ਤੁਸੀਂ ਉਹ ਲਗਾਓ। ਫਿਰ ਮੇਰਾ ਓਪਨ ਵਰਕ ਪਰਮਿਟ ਫਸਟ ਟਾਈਮ ਰਿਫਿਊਜ਼ ਹੋਇਆ ਇੰਟਰਵਿਊ ਦੇ ਦੌਰਾਨ ਆਫਟਰ ਇੰਟਰਵਿਊ। ਦੂਸਰੀ ਵਾਰ ਕਦੋਂ ਹੋਇਆ ਰਿਫਿਊਜ਼? ਫਿਰ ਮੈਨੂੰ ਉਹਨਾਂ ਨੇ ਕਿਹਾ ਇੱਕ ਦੋ ਵਾਰ ਇਦਾਂ ਹੋ ਜਾਂਦਾ ਆ ਬਟ ਵੀਜ਼ਾ ਮਿਲ ਜਾਏਗਾ, ਤੁਸੀਂ ਸੈਕਿੰਡ ਟਾਈਮ ਫਿਰ ਅਪਲਾਈ ਕਰੋ। ਮਤਲਬ ਉਹ ਇਦਾਂ ਹੋ ਜਾਂਦਾ ਕਈ ਵਾਰ, ਕਨਫਿਊਜ਼ਨ ਹੁੰਦੀ ਆ ਜਾਂ ਕਿੱਦਾਂ, ਬਟ ਮੈਂ ਫਿਰ ਸੈਕਿੰਡ ਟਾਈਮ ਅਪਲਾਈ ਕੀਤਾ, ਫਿਰ ਰਿਫਿਊਜ਼ ਕਰ ਦਿੱਤਾ। ਓਕੇ, ਤੀਸਰੀ ਵਾਰ? ਫਿਰ ਤੀਸਰੀ ਵਾਰ ਉਹਨਾਂ ਦੇ ਥਰੂ, ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕਿੱਦਾਂ ਬਾਰ ਬਾਰ ਰਿਫਿਊਜ਼ ਹੋ, ਇਹ ਕਿਉਂ ਕਰ ਰਹੇ, ਕੀ ਰੀਜ਼ਨ ਆ ਇੱਦਾਂ। ਫਿਰ ਉਹਨਾਂ ਨੇ ਮੈਨੂੰ ਕਿਹਾ ਤੁਸੀਂ
ਟੈਨਸ਼ਨ ਨਹੀਂ ਤੁਸੀਂ ਇਸ ਚੀਜ਼ ਬਾਰੇ ਵਰੀ ਨਾ ਕਰੋ ਆਪਾਂ ਕੈਪਸ ਨੋਟ ਕਢਵਾਉਂਦੇ ਹਾਂ ਅਤੇ ਫਿਰ ਕੈਪਸ ਨੋਟ ਦੇ ਦੌਰਾਨ ਸਰ ਉਹਨਾਂ ਨੇ ਵਿੱਚ ਜੋ ਵੀ ਡਾਊਟ ਸੀਗੇ ਉਹ ਦੇਖੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੀ ਗੈਦਰਿੰਗ 'ਤੇ ਡਾਊਟ ਹੋਇਆ ਉਹਨਾਂ ਨੂੰ ਔਰ ਤੁਹਾਡੇ ਜਿੱਦਾਂ ਵੀ ਆ ਮੈਰਿਜ ਦੇ ਮਤਲਬ ਜੋ ਰਿਲੇਸ਼ਨਸ਼ਿਪ ਆ ਤੁਹਾਡਾ ਉਹਦੇ 'ਤੇ ਡਾਊਟ ਆ ਤੁਸੀਂ ਇੱਕ ਵਾਰ ਫਿਰ ਟਰਾਈ ਕਰੋ ਔਰ ਤੁਹਾਡਾ ਹੋਏਗਾ ਸੋ ਮੈਂ ਥਰਡ ਟਾਈਮ ਜਦੋਂ ਸਰ ਫਿਰ ਟਰਾਈ ਕੀਤਾ ਫਿਰ ਰਿਫਿਊਜ਼ ਹੋ ਗਿਆ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕਿਉਂ ਵਾਰ ਵਾਰ ਕੀ ਚੀਜ਼ ਇੱਦਾਂ ਦੀ ਹੋ ਰਹੀ ਆ ਮੇਰੇ ਨਾਲ ਤਾਂ ਉਹਨਾਂ ਨੇ ਮੈਨੂੰ ਇਹੀ ਕਿਹਾ ਕਿ ਹੁਣ ਮੈਂ ਇਹਦੇ 'ਚ ਕੁਛ ਨਹੀਂ ਕਰ ਸਕਦਾ ਮਤਲਬ ਕਿ ਸਾਫ਼ ਹੀ ਹੱਥ ਖੜੇ ਕਰ ਦਿੱਤੇ ਠੀਕ ਹੈ ਤੀਸਰੀ ਐਪਲੀਕੇਸ਼ਨ ਦੇ ਬਾਅਦ ਉਹਨਾਂ ਦੇ ਹਾਰ ਮੰਨ ਗਏ ਖਤ ਖੜੇ ਕਰਤੇ ਬਾਏ ਬਾਏ ਹੋ ਗਿਆ ਉਹਦੇ ਬਾਅਦ ਚੌਥਾ ਐਪਲੀਕੇਸ਼ਨ ਕਿਸ ਤਰ੍ਹਾਂ ਹੋਇਆ ਫਿਰ ਚੌਥੀ ਕਿਹਨੇ ਕੀਤੀ ਐਪਲੀਕੇਸ਼ਨ ਫਿਰ ਮੈਨੂੰ ਕਿਸੇ ਨੇ ਮਤਲਬ ਕਿ ਮੇਰਾ ਫਰੈਂਡ ਸੀ ਬਾਹਰ ਉਹਨਾਂ ਨੇ ਮੈਨੂੰ ਕੰਸਲਟ ਕੀਤਾ ਕਿ ਤੁਸੀਂ ਇੱਦਾਂ ਨੋਰਮਲ ਜਿੱਦਾਂ ਅੱਜ ਕੱਲ੍ਹ ਹਰ ਬੰਦਾ ਏਜੰਟ ਕੋਲ ਦੇਖਦਾ ਕਿ ਇਹਨਾਂ ਦੀ ਵੀਜ਼ਾ ਇਹਨਾਂ ਕੋਲ ਆ ਗਿਆ ਤਾਂ ਆਪਾਂ ਵੀ ਲਗਵਾ ਲਈਏ ਇੱਦਾਂ ਬਟ ਇੱਦਾਂ ਉਹਨਾਂ ਨੇ ਮੈਨੂੰ ਸਮਝਾਇਆ ਕਿ ਤੁਸੀਂ ਇਹਨਾਂ ਨੂੰ ਕੰਸਲਟ ਨਾ ਕਰੋ ਤੁਸੀਂ ICCRC ਮੈਂਬਰ ਆ ਉਹਨਾਂ ਨੂੰ ਲੁਧਿਆਣੇ ਉਹਨਾਂ ਨੂੰ ਤੁਸੀਂ ਮਿਲੋ ਇੱਕ ਵਾਰ ਔਰ ਆਪਣੀ ਪੂਰੀ ਫਾਈਲ ਦਿਖਾਓ ਜਾਂ ਕਿੱਦਾਂ ਫਿਰ ਫੋਰਥ ਟਾਈਮ ਮੈਂ ਉਹਨਾਂ ਤੋਂ ਲਗਾਇਆ ਸਰ ਫਿਰ ਮੈਂ ਰਿਫਿਊਜ਼ ਹੋ ਗਿਆ ਚੌਥੀ ਟਾਈਮ ਰਿਫਿਊਜ਼ ਹੋ ਗਿਆ ਫਿਰ ਫਿਫਥ ਟਾਈਮ ਪੰਜਵੀਂ ਵਾਰ ਕਿੱਥੇ ਹੋਇਆ ਫਿਰ ਪੰਜਵੀਂ ਵਾਰ ਉਹਨਾਂ ਨੇ ਮੇਰਾ ਲਗਾਇਆ ਦੁਬਾਰਾ ਤੋਂ ਕਿ ਕੁਛ ਐਡੀਸ਼ਨਲ ਡਾਕੂਮੈਂਟ ਮੇਰੇ ਤੋਂ ਮੰਗੇ ਕਿ ਤੁਸੀਂ ਇੱਦਾਂ ਕਰੋ ਆਪਣੇ ਸੋਸ਼ਲ ਮੀਡੀਆ 'ਤੇ ਦਿਖਾਓ ਜ਼ਿਆਦਾ ਔਰ ਇਹ ਚੀਜ਼ਾਂ ਐਡ ਔਨ ਕਰਕੇ ਚੈਟ ਹਿਸਟਰੀ ਇਹ ਉਹ ਬਹੁਤ ਕੁਛ ਮੇਰੇ ਤੋਂ ਮਤਲਬ ਡਾਕੂਮੈਂਟਸ ਲਏ ਗਏ ਬਟ ਇਹਨਾਂ ਨਾਲ ਖਾਸ ਫਰਕ ਨਹੀਂ ਪਿਆ ਸਰ ਫਿਰ ਮੈਨੂੰ ਉਹੀ ਸੇਮ ਰੀਜ਼ਨ ਪ੍ਰੀਵੀਅਸ ਨੋਟ ਉਹਨਾਂ ਨੇ ਦੁਬਾਰਾ ਕੈਪਸ ਨੋਟਸ ਕਢਾਏ ਤਾਂ ਉਹ 'ਚ ਲਿਖਿਆ ਸੀ ਪ੍ਰੀਵੀਅਸ ਨੋਟ ਸੇਮ ਨੋਟਡ ਮੀਨਸ ਕਿ ਪਿਛਲਾ ਜੋ ਰੀਜ਼ਨ ਲੱਗ ਰਿਹਾ ਸੀ ਫਸਟ ਟਾਈਮ ਤੋਂ ਉਹੀ ਉਹ ਦੁਬਾਰਾ ਦੁਬਾਰਾ ਦੇ ਰਹੇ ਸੀ 205C2 ਸੈਕਸ਼ਨ ਹੁਣ ਆਖਰੀ ਤੇ ਆ ਗਏ ਸਿਕਸਥ ਟਾਈਮ ਫਿਰ ਮੈਂ ਤੁਹਾਡੀਆਂ ਯੂਟਿਊਬ ਤੇ ਵੀਡੀਓ ਦੇਖਦਾ ਹੁੰਦਾ ਸੀ ਤਾਂ ਮੈਨੂੰ ਬਹੁਤ ਮਤਲਬ ਕਿ ਸੀਗਾ ਕਿ ਇੱਕ ਵਾਰ ਮੈਂ ਤੁਹਾਡੇ ਨਾਲ ਗੱਲ ਕਰਾਂ ਆਪਣੇ ਕੇਸ ਬਾਰੇ ਤਾਂ ਫਿਰ ਮੈਂ ਇੱਕ ਵਾਰ ਹਰਿਮੰਦਰ ਸਰ ਨੂੰ ਮਿਲਿਆ ਸੀ ਆਈ ਥਿੰਕ ਲੁਧਿਆਣੇ ਤਾਂ ਉਸ ਟਾਈਮ ਮੈਂ ਆਪਣਾ ਕੇਸ ਲਗਾ ਚੁੱਕਾ ਸੀ ਉੱਥੋਂ ਲੁਧਿਆਣੇ ਤੋਂ ਬਟ ਫਿਰ ਮੈਨੂੰ ਲੱਗਾ ਕਿ ਨਹੀਂ ਜਿੱਦਾਂ ਮੇਰੀ ਸਿਕਸ ਟਾਈਮ ਹੁਣ ਇੰਟਰਵਿਊ ਆ ਗਈ ਸੈਕਿੰਡ ਟਾਈਮ ਫਿਰ ਫਿਰ ਮੈਨੂੰ ਤੁਹਾਡੀ ਯੂਟਿਊਬ ਤੇ ਵੀਡੀਓ ਦੇਖਦਾ ਸੀ ਤਾਂ ਮੈਨੂੰ ਲੱਗਾ ਕਿ ਮੈਨੂੰ ਤੁਹਾਡੇ ਨਾਲ ਇੱਕ ਵਾਰ ਗੱਲ ਕਰਨੀ ਚਾਹੀਦੀ ਹੈ ਆਪਣੇ ਕੇਸ ਨੂੰ ਲੈ ਕੇ ਫਿਰ ਤੁਸੀਂ ਮੈਨੂੰ ਇੰਟਰਵਿਊ ਲਈ ਪੂਰਾ ਪ੍ਰਿਪੇਅਰ ਕਰਵਾਇਆ ਆਫਟਰ ਦੈਨ ਮੇਰਾ ਵੀਜ਼ਾ ਪਰ ਇਹ ਜਿਹੜੀ ਸਿਕਸਥ ਐਪਲੀਕੇਸ਼ਨ ਹੈ ਇਹ ਕਿਸੇ ਕੰਸਲਟੈਂਟ ਨੇ ਲਾਈ ਸੀ ਉੱਥੇ ਪੰਜਾਬ ਹਾਂਜੀ ਇਹ ਇੱਕ ICCRC ਮੈਂਬਰ ਨੇ ਮਤਲਬ ਪੰਜਾਬ 'ਚ ਲੁਧਿਆਣੇ ਮੈਨੂੰ ਇਹੀ ਕਿਹਾ ਸੀ ਕਿ ਕੋਈ ਘਬਰਾਉਣ ਵਾਲੀ ਗੱਲ ਨੀ ਤੁਸੀਂ ਬੇਫਿਕਰ ਹੋ ਕੇ ਜਾਓ ਔਰ ਇੰਟਰਵਿਊ ਦੇ ਕੇ ਆਓ ਬਟ ਮੈਂ ਜਿਸ ਹਿਸਾਬ ਨਾਲ ਮੈਂ ਇੱਕ ਘੰਟਾ ਉੱਥੇ ਫੇਸ ਕੀਤਾ ਉਹਨਾਂ ਚੀਜ਼ਾਂ ਨੂੰ ਬਟ ਜੇ ਮੈਂ ਇੰਟਰਵਿਊ ਦੀ ਪ੍ਰੈਪਰੇਸ਼ਨ ਨਾ ਕਰਦਾ ਤਾਂ ਆਈ ਥਿੰਕ ਮੈਨੂੰ ਲੱਗਦਾ ਕਿ ਅੱਜ ਮੈਂ ਵੀਜ਼ਾ ਫਿਰ ਨਹੀਂ ਲੈ ਪਾਉਂਦਾ ਕਿਉਂਕਿ ਜਿੰਨਾ ਈਜ਼ੀ ਸਮਝਦੇ ਉਨਾ ਈਜ਼ੀ ਨਹੀਂ ਸੀਗਾ ਉੱਥੇ ਥੋੜੀ ਗੱਲ ਸਮਝ ਵਾਲੀ ਚੀਜ਼ ਇੱਥੇ ਇਹ ਜ਼ਰੂਰ ਹੈ ਕਿ ਸਿਰਫ ਪੇਪਰ ਭਰ ਕੇ ਸਬਮਿਟ ਕਰਨਾ ਇਹ ਇਨਫ ਨਹੀਂ ਹੈ ਇੰਟਰਵਿਊ ਦੀ ਤਿਆਰੀ ਹੈ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਐਕਚੁਅਲੀ ਇੰਟਰਵਿਊ ਜਿਹੜਾ ਪ੍ਰੈਪਰੇਸ਼ਨ ਹੈ ਜ਼ਿਆਦਾ ਜ਼ਰੂਰੀ ਸਭ ਤੋਂ ਜ਼ਿਆਦਾ ਹਸਬੰਡ ਵਾਈਫ ਨੂੰ ਇੱਕ ਦੂਜੇ ਬਾਰੇ ਪਤਾ ਹੋਣਾ ਚਾਹੀਦਾ ਔਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਇਹ ਕਿ ਆਪਾਂ ਇਸ ਚੀਜ਼ ਬਾਰੇ ਕਿਸੇ ਅੱਛੇ ਮਤਲਬ ਕਿ ਕੰਸਲਟੈਂਟ ਜਿੱਦਾਂ ਹੁਣ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਬਾਰੇ ਕਿ ਇੰਟਰਵਿਊ 'ਚ ਉੱਥੇ ਕੀ ਹੁੰਦਾ ਹੈ ਜਿੱਦਾਂ ਜਿੱਦਾਂ ਤੁਸੀਂ ਦੱਸਿਆ ਸੀ ਸੁਖਮਨ ਭਾਈ ਨੇ ਗਾਈਡ ਕੀਤਾ ਸੀ ਕਿ ਉੱਥੇ ਇਹ ਤੁਹਾਨੂੰ ਕੁਐਸਚਨਿੰਗ ਹੋ ਸਕਦੀ ਹੈ ਐਜ਼ ਇਟ ਇਜ਼ ਉਦਾਂ ਹੀ ਹੋਈ ਸੋ ਫਿਰ ਕੰਸਲਟੈਂਟ ਨੂੰ ਉਹ ਮੈਸੇਜ ਆ ਗਿਆ ਐਮਬੈਸੀ ਤੋਂ ਕਿ ਵੀ ਆਪਣਾ ਪਾਸਪੋਰਟ ਜਮ੍ਹਾਂ ਕਰਾਓ ਨਹੀਂ ਸਰ ਉਹ ਆਈ ਥਿੰਕ ਵੀਕ ਦਾ ਪ੍ਰੋਸੈਸ ਹੈ ਉਹਨਾਂ ਨੇ ਦੱਸਿਆ ਕਿ ਇੱਕ ਵੀਕ ਦੇ ਅੰਦਰ ਕੋਈ ਮੈਸੇਜ ਨਹੀਂ ਅਲੀ ਮੈਸੇਜ ਆਇਆ ਨਹੀਂ ਹਾਂਜੀ ਮੈਸੇਜ ਆ ਜਾਏਗਾ ਬਟ ਉਹ ਮੈਸੇਜ ਆ ਜਾਏਗਾ ਸੋ ਵੀਜ਼ਾ ਆਫੀਸਰ ਨੇ ਤੁਹਾਨੂੰ ਜਾਂਦੇ ਤੁਹਾਨੂੰ ਕਿਹਾ ਕਿ ਓਕੇ ਐਮ ਵੀ ਆਰ ਸੈਟੀਸਫਾਈਡ ਸਰ ਉਹਨਾਂ ਨੇ ਸਾਨੂੰ ਦੋਨਾਂ ਨੂੰ ਉਸੇ ਟਾਈਮ ਵਧਾਈਆਂ ਦਿੱਤੀਆਂ ਔਰ ਸਾਨੂੰ ਕਿਹਾ ਕਿ ਆਈ ਐਮ ਸੈਟੀਸਫਾਈਡ ਵਿਦ ਯੂਅਰ ਰਿਲੇਸ਼ਨ ਬਹੁਤ ਹੀ ਮਤਲਬ ਫਰੈਂਕ ਸੀਗੇ ਉਹ ਤੇ ਅਲੀਸ਼ਾ ਤਾਂ ਉਹਨਾਂ ਦੇ ਨਾਲ ਹੀ ਕਹਿਣ ਲੱਗ ਪਈ ਮੈਂ ਤਾਂ ਆਪਣੇ ਹਸਬੈਂਡ ਨੂੰ ਨਾਲ ਹੀ ਲੈ ਕੇ ਜਾਵਾਂਗੀ ਮੇਰੀ 8:10 ਦੀ ਫਲਾਈਟ ਹੈ ਔਰ ਉਹ ਕਹਿਣ ਲੱਗ ਪਈ ਕਿ ਸਾਡੇ ਕੁਛ ਫਾਰਮੈਲਿਟੀਜ਼ ਹੁੰਦੀਆਂ ਨੇ ਅਸੀਂ ਉਹ ਵੈਰੀਫਾਈ ਕਰਕੇ ਕਲੀਅਰ ਕਰਕੇ ਅਸੀਂ ਮੇਲ ਡਰੋਪ ਕਰਾਂਗੇ ਕਿ ਔਨਲਾਈਨ ਐਪਲੀਕੇਸ਼ਨ ਹੈ ਇਹ ਮਤਲਬ ਕਿ ਉੱਥੇ ਸਭ ਪਾਸਵਰਡ ਉੱਥੇ ਹੀ ਸਬਮਿਟ ਨਹੀਂ ਹੁੰਦਾ ਸ਼ੋਰ ਇੱਕ ਚੀਜ਼ ਤੁਸੀਂ ਸ਼ਾਇਦ ਇਹ ਵੀ ਨੋਟ ਕਰਨਾ ਕਿ ਤੁਹਾਡੇ ਵਾਈਫ ਤੁਹਾਡੇ ਨਾਲ ਸਨ ਉੱਥੇ ਵੀਜ਼ਾ ਵੈਨਿਊ ਤੇ ਹਾਈ ਕਮਿਸ਼ਨ ਦੇ ਅੰਦਰ ਬਿਲਡਿੰਗ ਵਿੱਚ ਬੈਠੇ ਆ ਉਹਨਾਂ ਨੂੰ ਪਤਾ ਹੈ ਵੀਜ਼ਾ ਅਫਸਰ ਨੂੰ ਕਿ ਵਾਈਫ ਵੀ ਨਾਲ ਆਈ ਹੋਈ ਹੈ ਇਹ ਬਹੁਤ ਵੱਡਾ ਇੱਕ ਸਾਈਕੋਲੋਜੀਕਲ ਇਫੈਕਟ ਹੁੰਦਾ ਹੈ ਕਈ ਵਾਰ ਜਿਹੜੇ ਸਟੂਡੈਂਟਸ ਇੱਥੇ ਪੜ੍ਹਾਈ ਕਰ ਰਹੇ ਹੈ ਉਹਨਾਂ ਨੂੰ ਮੈਂ ਕਈ ਵਾਰ ਉਹਨਾਂ ਨੂੰ ਕਿਹਾ ਕਿ ਵੀ ਤੁਸੀਂ ਵੀਜ਼ਾ ਇੰਟਰਵਿਊ ਤੁਹਾਡੇ ਹਸਬੈਂਡ ਦਾ ਆਇਆ ਤੁਸੀਂ ਜਾਓ ਉਹ ਕਈਆਂ ਨੇ ਕਿਹਾ ਕਿ ਨਹੀਂ ਜੀ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ ਜੀ ਖਰਚਾ ਬਹੁਤ ਹੋ ਜਾਏਗਾ ਜੀ ਮਹਿੰਗਾ ਬਹੁਤ ਹੈ ਜੀ ਕੀ ਕਰਾਂਗੇ ਆਪਾਂ ਜਾ ਕੇ ਜੀ ਮਸਾਂ ਤੇ ਉੱਥੋਂ ਇੰਡੀਆ ਤੋਂ ਆਏ ਆਪਾਂ ਇੰਡੀਆ ਜਾ ਕੇ ਕਰਨਾ ਕੀ ਹੈ ਜੀ
ਇਦਾਂ ਦਾ ਅਪਰੋਚ ਉਹਨਾਂ ਨੇ ਰੱਖਿਆ ਪਹਿਲਾਂ ਪਰ ਦਿਸ ਇਜ਼ ਅ ਬਿਗ ਪੁਸ਼ ਹਾਂਜੀ ਸਭ ਤੋਂ ਬਿਗ ਪੁਆਇੰਟ ਵੀ ਮੇਰੇ ਲਈ ਅਲੀਸ਼ਾ ਸੀ ਕਿਉਂਕਿ ਉੱਥੇ ਇੱਕ ਤਾਂ ਮਤਲਬ ਕਿ ਪ੍ਰੈਜ਼ੈਂਟ ਸੀਗੇ ਮੇਰਾ ਕੌਨਫੀਡੈਂਸ ਲੈਵਲ ਬਹੁਤ ਹੀ ਜ਼ਿਆਦਾ ਹਾਈ ਸੀ ਕਿ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮਤਲਬ ਕਿ ਸਰ ਸਭ ਚੀਜ਼ ਮੇਰੇ ਨਾਲ ਹੀ ਹੈ ਫਿਰ ਵੀਜ਼ਾ ਮਿਲਣਾ ਤਾਂ ਤੁਹਾਨੂੰ ਪਤਾ ਹੀ ਆ ਕਿ ਇਹ ਨਾਲ ਸੀਗੇ ਉਹਨਾਂ ਨੂੰ ਹੋਰ ਵੀ ਮਤਲਬ ਕਿ ਜੈਨੂਅਨ ਲੱਗਾ ਉਹ ਚੀਜ਼ ਇਹਨਾਂ ਦੀ ਫਲਾਈਟ ਹੈ 18 ਤਰੀਕ ਨੂੰ ਮਤਲਬ 6 ਦਿਨ ਬਾਅਦ ਹਾਂਜੀ ਸਰ 6 ਦਿਨ ਬਾਅਦ ਅੱਛਾ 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 ਠੀਕ ਹੈ ਫਿਰ ਅਗਰ ਮੈਨੂੰ ਲੱਗਦਾ ਨਹੀਂ ਕਿੰਨੀ ਛੇਤੀ ਤੁਹਾਡਾ ਜਿਹੜਾ ਪਾਸਪੋਰਟ ਰਿਕੁਐਸਟ ਕਰਕੇ ਸਟੈਂਪਿੰਗ ਹੋਏਗੀ ਪਰ ਮੇਰੇ ਖਿਆਲ ਉਹਨਾਂ ਨੂੰ ਇਕੱਲਾ ਹੀ ਜਾਣਾ ਪਏਗਾ ਅਦਰਵਾਈਜ਼ ਸ਼ੀ ਕੈਨ ਪੋਸਟਪੋਨ ਵੀ ਕਰ ਸਕਦੀ ਹੈ ਬਿਲਕੁਲ ਸਰ ਤੇ ਜਾਓਗੇ ਤੁਸੀਂ ਵੈਨਕੂਵਰ ਹੀ ਉਤਰੋਗੇ ਜਾ ਕੇ ਫਿਰ ਸਰ ਹਾਂਜੀ ਇਹਨਾਂ ਨੇ ਐਡਮਿੰਟਨ ਜਾਣਾ ਮੇਨ ਇਹਨਾਂ ਦੀ ਫਲਾਈਟ ਹੈਗੀ ਟੋਰੋਂਟੋ ਫਿਰ ਸਟੇ ਆ ਉੱਥੋਂ ਐਡਮਿੰਟਨ ਅੱਛਾ ਇਹ ਜੌਬ ਅੱਛਾ ਸੌਰੀ ਸੌਰੀ ਆਈ ਐਮ ਸੌਰੀ ਆਈ ਥਿੰਕ ਸ਼ੀ ਇਜ਼ ਵਰਕਿੰਗ ਇਨ ਜੈਸਪਰ ਓ ਸੌਰੀ ਸੌਰੀ ਯਾ ਯਾ ਐਡਮਿੰਟਨ ਆਏਗੀ ਫਿਰ ਠੀਕ ਹੈ ਸਾਡੇ ਸ਼ਹਿਰ ਆਏਗੀ ਇਹ ਤੇ ਹਾਂਜੀ ਸਰ ਠੀਕ ਹੈ ਫਿਰ ਉੱਥੋਂ ਜਾ ਕੇ ਤੁਹਾਡੇ ਕੋਲ ਹੀ ਆ ਰਹੇ ਹੋ ਮੇਰੇ ਖਿਆਲ ਫਿਰ ਉਹ ਲੈਗੀ ਜਾਂ ਟੈਕਸੀ ਜਾਂ ਬੱਸ ਜਾਂ ਵਾਟਐਵਰ ਯਾ ਠੀਕ ਹੈ ਸੋ ਕਰਾਣਾ ਜਰਾ ਅਲੀਸ਼ਾ ਨਾਲ ਇੱਕ ਮਿੰਟ ਹਾਂਜੀ ਸਰ ਹਾਈ ਅਲੀਸ਼ਾ ਯੂ نو ਆਈ ਮਸਟ ਕੰਗ੍ਰੈਚੁਲੇਟ ਯੂ ਔਨ ਯੋਰ confidence and enthusiasm that you showed. I think it was just coincidental that you were there at the time of interview or you came specially for the interview? No, it was just a coincidence. It was a surprise. Like I came for my operation. So like I got operated, I told you, right? Yeah. So it was just a coincidence. Like I went with him in the embassy and just, it took me like 5 minutes. I was just like normal. Hi, hello, how was your day? And then he was like more comfortable with me and then he just english sunke english sunke yo dar gaya hone ke bhi ha je baki canada to aaiye ede naal us tarah hi gal karni hai I mean like he asked me just two three questions and after that he was like okay but he got refused like ek ghanta prince da sab kuch sunan to baad bhi he was like confused ki it is he said me directly even in front of prince that it is very difficult after 6 refusals or 5 refusals to give it and then I was like no after you another will come and he will say the same thing that's what happening like I just want to take my husband with me and I ask him are you married do you have a wife like, you can understand how difficult it is and then he asked me okay I'll just give you visa enjoy and you will get email and then I was like no like my husband struggled a lot for 2 years so I want you to call him and just tell him in front of him so that we can just go happily right and then he asked me okay you can call your husband otherwise they don't call right and then he asked prince to come inside and then we were sitting together in front of him and he was blushing like I just asked prince okay just give me tight hug we got visa and prince was like so nervous like what happened he was even visa officer was blushing in front of us Alisha ek cheez tade to sawal main puchna zarur hai kyunki you came from Canada and you were present with your husband and you have spent some years in Canada so you know how Canadian visa officers or federal officers they behave and react when you were talking to this gentleman did you find out or did you know that this person was a Indian officer working in India from India or he was a federal officer transferred from Canada to India to interview him No, definitely he was Indian he was not Canadian he was Indian but he was very nice he was not transferred from Canada he was not a Canadian Indian who was no So he was a local Indian officer recruited from local okay yeah because he was comfortable with me in English I was comfortable but then when prince came inside he like told us like you got visa he checked medical and then he asked prince okay I am comfortable in Hindi and he asked me are you comfortable in Hindi so it was more like 2 minutes family time like they were very comfortable and then they pause on medical they check like even I was not aware if prince medical is valid or not but I was like oh no medical is done please it's done and luckily it was done when he checked the medical results are valid for 12 months so whenever it was done it must be showing on the system But the thing was like I was not aware about the time whether it's expired or it's still on
But when I was like, no, now he might stop on, like, he might say you have to wait for medical and all that. So I just said, no, it's done. And luckily when he entered in system, it was done. So yeah, then I asked him, okay, can I do shopping and all now? can we go happily? And he was blushing. He was very nice. Alisha, ek sawal main tuhanu puchna hai, aakhri sawal e puchna hai ke inni jyada mehnat tusi kiti, document tusi taiyar kite prince ne te apne fir taiyariyan bhi kiti hai te interview layi assi paise bhi charge kite, tusi paise bhi dete hain, oh paise aaj vasool lagde hain ke vasool ho gaye paise ke? Definitely even I'm regretting now ki first time assi nahi tade tak pahunch paaye and we don't know about you, but this time even I saw like prince reading all that stuff when whatever Sukman sir like given it to him. So it was a huge difference. At first time they just like said, okay, just go, it's a normal interview. Prince wasn't aware. It wasn't even like interview for 5 minutes or 10 minutes. I waited outside for more than 1 hour. So it was a long interview. I saw him standing, giving every paper. They checked our chats, they checked our pictures, they cross question everything. And the main thing is they don't give time to you to think. So if you are prepared, then only you can answer their questions, right? So yeah, luckily this time I was confident because Prince was confident at that time. He was prepared all, yeah. So that's why when I went inside, I know Prince cracked everything. Because he was prepared with Sukman sir and you. So, yeah, that's why I was comfortable. Kai log sanu puchde hain, Sukman nu bhi puchde hain, ke paaji assi file laun layi kise nu hor paise de chuke hain, consultant ne file laayi hai, te hun interview li kade layi dena? ਤੇ ਮੈਂ ਉਹਨੂੰ ਕਹਿੰਦਾ ਕਿ ਭਾਈ ਤੁਹਾਡੀ ਮਰਜ਼ੀ ਹੈ ਜੇ ਇੰਟਰਵਿਊ ਇਹ ਡੂ ਆਰ ਡਾਈ ਸਿਚੁਏਸ਼ਨ ਹੈ ਇੰਟਰਵਿਊ ਟਾਈ ਬ੍ਰੇਕਰ ਹੋ ਜਾਂਦਾ ਇੱਥੇ ਇੰਟਰਵਿਊ ਅਗਰ ਜੇ ਤੁਸੀਂ ਕੁਝ ਕਹਿ ਜਾਓਗੇ ਤੇ ਵੀਜ਼ਾ ਲੈ ਜਾਓਗੇ ਅਦਰਵਾਈਜ਼ ਬੈਕ ਟੂ ਸਕੁਆਇਰ 1 ਸੋ ਆਈ ਫੀਲ ਇਟ ਵਰਥਫੁਲ ਲਾਈਕ ਟੋਟਲੀ ਵਰਥਫੁਲ ਇਵਨ ਵੀ ਰਿਗਰੈਟ ਅਗਰ ਪਹਿਲੇ ਵਾਰ ਚ ਅਸੀਂ ਇਹ ਸਟੈਪ ਲੈ ਲੈਂਦੇ ਲਾਈਕ ਵੈਰੀ ਫਰਸਟ ਟਾਈਮ ਉਸ ਤੋਂ ਬਾਅਦ ਰਿਫਿਊਜ਼ਲਸ ਵਰ ਸਾਰੇ ਉਸੇ ਫਰਸਟ ਟਾਈਮ ਰਿਫਿਊਜ਼ ਲਾਈਕ ਇੰਟਰਵਿਊ ਦੇ ਬੇਸਿਸ ਤੇ ਸੀਗੇ ਨਾ ਔਨ ਦਾ ਨੋਟਸ ਆਫ ਫਰਸਟ ਇੰਟਰਵਿਊ ਜਿਹੜਾ ਹੋਇਆ ਤਾਂ ਅਗਰ ਪਹਿਲੇ ਹੀ ਹੁੰਦਾ ਆਈ ਵਾਸ ਇਵਨ ਟਾਕਿੰਗ ਟੂ ਪ੍ਰਿੰਸ ਅਗਰ ਪਹਿਲੇ ਹੀ ਆਪਾਂ ਇਹ ਸਟੈਪ ਲੈ ਲੈਂਦੇ ਸੋ ਇਵਨ ਵੀ ਹੀ ਟੋਲਡ ਯੂ ਰਾਈਟ ਵੀ ਫਾਈਲ ਫਰੋਮ ਸਮਬਡੀ ਐਲਸ ਰਾਈਟ ਇਵਨ ਵੀ ਆਰ ਪੇਇੰਗ ਟੂ ਦੈਮ ਬਿਕੋਜ਼ ਦੇ ਹੈਵ ਦ ਈਮੇਲ ਐਂਡ ਐਵਰੀਥਿੰਗ ਸੋ ਹੀ ਵਟ ਐਵਰ ਹੀ ਕਮਿਟਡ ਹੀ ਵਿਲ ਪੇ ਰਾਈਟ ਬਟ ਵੀ ਆਰ ਹੈਪੀ ਵੀ ਪੇਡ ਐਕਸਟਰਾ ਐਂਡ ਵੀ ਡਿਡ ਐਕਸਟਰਾ ਐਫਰਟਸ ਦੈਟਸ ਵਾਈ ਵੀ ਆਰ ਲਾਈਕ ਵੀ ਗੋਟ ਵੀਜ਼ਾ ਇਵਨ ਐਮਬੈਸੀ ਆਫੀਸਰ ਵਾਸ ਸੇਇੰਗ ਇਟਸ ਵੈਰੀ ਡਿਫਿਕਲਟ ਟੂ ਗਿਵ ਯੂ ਵੀਜ਼ਾ ਸਿਕਸ ਆਫਟਰ 5 ਟਾਈਮ ਰਿਫਿਊਜ਼ਲ ਬਟ ਲੱਕੀਲੀ ਵੀ ਗੋਟ ਦਿਸ ਟਾਈਮ ਇਹ ਸਾਰਾ ਇਹ ਸਾਰਾ ਕਮਾਲ ਸੁਖਮਨ ਜੀ ਦਾ ਹੈ ਕਮਾਲ ਯਾ ਹੀ ਵਾਸ ਵੈਰੀ ਹੈਲਪਫੁਲ ਇਵਨ ਪ੍ਰਿੰਸ ਵਾਸ ਕਾਲਿੰਗ ਹਿਮ ਅਗੇਨ ਐਂਡ ਅਗੇਨ ਇਵਨ ਆਈ ਵਾਸ ਗੈਟਿੰਗ ਐਂਗਰੀ ਵਾਈ ਯੂ ਕਾਲਿੰਗ ਅਗੇਨ ਐਂਡ ਅਗੇਨ ਬਟ ਹੀ ਵਾਸ ਲਾਈਕ ਸੋ ਕਾਮ ਨਹੀਂ ਇਹ ਉਹ ਮੇਰੇ ਤੋਂ ਬਾਰੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਲੈਟ ਮੀ ਜਸਟ ਰਿਪੀਟ ਦਿਸ ਵਨ ਮੋਰ ਟਾਈਮ ਆਈ ਡੂ ਨਾਟ ਨੋ ਇਟ ਇਜ਼ ਟੂ ਮਚ ਟੂ ਸੇ ਟੂ ਬੋਸਟ ਇਸ ਵਕਤ ਪੂਰੇ ਕੈਨੇਡਾ ਵਿੱਚ ਜਿੰਨੇ ਵੀ ਇਮੀਗ੍ਰੇਸ਼ਨ ਕੰਸਲਟੈਂਟਸ ਹੈ ਜਿਹੜੇ ਆਈਸੀਸੀ ਕੰਸਲਟੈਂਟਸ ਹੈ ਈਵਨ ਇਨ ਜੈਸਪਰ ਐਡਮਿੰਟਨ ਕੈਲਗਰੀ ਵੈਨਕੂਵਰ ਟੋਰਾਂਟੋ ਵੇਅਰ ਐਵਰ ਨੋ ਮੈਟਰ ਵੇਅਰ ਦੇ ਆਰ ਕਲੋਜ਼ ਟੂ 4,000 ਕੰਸਲਟੈਂਟਸ ਲਾਇਸੈਂਸ ਕੰਸਲਟੈਂਟਸ ਆਊਟ ਆਫ ਦੀਸ 4,000 ਆਈ ਕੈਨ ਕਾਊਂਟ ਔਨ ਮਾਈ ਫਿੰਗਰ ਟਿਪਸ ਹਾਊ ਮੈਨੀ ਆਰ ਜਸਟ ਸਪੈਸ਼ਲਾਈਜ਼ਿੰਗ ਇਨ ਸਪਾਊਸ ਵੀਜ਼ਾ ਦੇ ਆਰ ਹਾਰਡਲੀ ਲੈਸ ਦੈਨ 50 ਆਊਟ ਆਫ ਦੀਸ 50 ਇਮੀਗ੍ਰੇਸ਼ਨ ਫਰਮਸ ਓਨਲੀ 1 or 2 and I don't want to take names here, only 1 or 2, they spend any time and effort on interview training. And comparing with immigration lawyers know nothing much about spouse visa. Oh, spouse visa, kuch samajhde bhi nahi, karde bhi nahi, unhaan lehi choti application hai nahi. Te, jo ek Sukhman hai in Canada, and ek dusre Harbinder Singh jinnah nu pehla milke aaye hain, gal baat hui hai. So these two people are the best team possible in spouse visa anywhere in this world. Forget about Canada, forget about India, forget Punjab, anywhere. All over Canada, especially all over Canada, all over consultants, all over immigration lawyers, these two people are the best people possible for any interview training going to marriage visas or spouse visas. And I've told this many times on them. So because Sukhman himself has been to interview and he has done many interviews, I think if I count, he has done close to about 20 plus interview training. So he knows in depth. Andar tak pata hai ki bhi andar ye sawal pucha jana tonu. Yeah.
ਇਹਦਾ ਜਵਾਬ ਇਹ ਚਾਹੀਦਾ, ਅਗਰ ਜੇ ਜਵਾਬ ਇਹ ਨਹੀਂ ਆਏਗਾ ਤਾਂ ਡਾਇਰੈਕਸ਼ਨ ਹੀ ਬਦਲ ਜਾਏਗੀ ਇੰਟਰਵਿਊ ਦੀ. ਸੋ ਆਈ ਆਈ ਕੰਗ੍ਰੈਚੁਲੇਟ ਹਿਮ ਐਂਡ ਯੂ ਐਂਡ ਐਂਡ ਸੁਖਮਨ ਵਨ ਮੋਰ ਟਾਈਮ. ਅਤੇ ਐਂਡ ਆਈ ਯੂ ਨੋ ਯੂ ਆਰ ਕਮਿੰਗ ਐਸ ਯੋਰ ਹਸਬੈਂਡ ਟੋਲਡ ਮੀ ਯੂ ਕਮਿੰਗ ਔਨ 18th. ਆਓ ਧਿਆਨ ਨਾਲ ਆਓ, ਕੋਰੋਨਾ ਵਾਇਰਸ ਦਾ ਪ੍ਰਕੋਪ ਫੈਲ ਚੁੱਕਿਆ ਹਰ ਜਗ੍ਹਾ. ਸੋ ਯੂ ਹੈਵ ਟੇਕਨ ਮਾਈ ਫਲਾਈਟ, ਇਟਸ ਔਨ ਟਾਈਮ, ਸੋ ਹਾਂਜੀ ਹਾਂਜੀ. ਸੋ ਇਸ ਕਰਕੇ ਬਾਕੀ ਮੈਨੂੰ ਲੱਗਦਾ ਨਹੀਂ ਕਿ ਸ਼ਾਇਦ ਅਗਰ ਮੇ ਬੀ ਇਫ ਯੂ ਕੈਨ ਕਮ ਵਿਥ ਯੂ ਆਈ ਡੋਂਟ ਨੋ, ਬਟ ਅਦਰਵਾਈਜ਼ ਹੀ ਵਿਲ ਫੋਲੋ ਯੂ. ਬਟ ਆਮ ਸਟਿਲ ਹੈਪੀ, ਲਾਈਕ ਆਈ ਨੋ ਹੀ ਵਿਲ ਕਮ, ਇਟਸ ਜਸਟ ਮੈਟਰ ਆਫ 10 ਔਰ 20 ਡੇਜ਼. ਸੋ ਜਿੱਤੇ 2 ਸਾਲ ਵੇਟ ਕੀਤਾ, ਇਟਸ ਨਥਿੰਗ ਐਂਡ ਨਾਓ ਆਈ ਕੈਨ ਵੇਟ ਵਿਦ ਹੈਪੀਨੈਸ. ਹਾਂਜੀ ਹਾਂਜੀ, ਜਾ ਕੇ ਤੁਸੀਂ ਹੋਰ ਵੀ ਇੰਤਜ਼ਾਮ ਕਰਨੇ, ਅਪਾਰਟਮੈਂਟ ਲੈਣਾ, ਫਲਾਣਾ ਕਰਨਾ, ਬਹੁਤ ਸਾਰੇ ਇੰਤਜ਼ਾਮ ਕਰਨੇ. ਉਹ ਕਰਕੇ ਆਈ ਹੋ? ਅੱਛਾ ਅੱਛਾ, ਮੈਨੂੰ ਆਈ ਵਾਸ ਲਾਈਕ ਗੈਟਿੰਗ ਇਨਸਟਿੰਕਟ ਕਿ ਕੋਈ ਨਾ ਕੋਈ ਆਏਗਾ ਮੇਰੇ ਨਾਲ, ਲਾਈਕ ਆਈਦਰ ਮਾਈ ਪੇਰੈਂਟਸ ਔਰ ਆਈਦਰ ਪ੍ਰਿੰਸ, ਲਾਈਕ ਦੋਨਾਂ ਚੋਂ ਕੋਈ ਆਏਗਾ. ਅੱਛਾ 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 ਅੱਛਾ, ਠੀਕ ਹੈ ਠੀਕ ਹੈ. ਅਤੇ ਨਾਲ ਕੁਦਰਤੀ ਮੌਸਮ ਵੀ ਹੁਣ ਖੁੱਲ ਜਾਏਗਾ, ਮੌਸਮ ਵੀ ਵਧੀਆ ਹੋ ਜਾਏਗਾ. ਤੁਸੀਂ ਤੇ ਆਲਰੇਡੀ ਟੂਰਿਸਟ ਏਰੀਆ 'ਚ ਬੈਠੇ ਹੋ. ਜਿਸ ਏਰੀਆ ਨੂੰ ਲੋਕ ਤਰਸਦੇ ਹੈ ਜਾ ਕੇ ਦੇਖਣ ਨੂੰ, ਜੈਸਪਰ ਐਂਡ ਬੈਂਫ, ਤੁਸੀਂ ਤੇ ਆਲਰੇਡੀ ਬੈਠੇ ਹੋ. ਆਪਣੇ ਹਾਂਜੀ ਆਪਣੇ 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 ਹਸਬੈਂਡ ਦੀ ਕਿਸਮਤ ਦੇਖੋ ਕਿ ਬਈ ਇੰਡੀਆ ਤੋਂ ਡਾਇਰੈਕਟਲੀ ਫਲਾਈ ਕਰਕੇ ਜੈਸਪਰ ਹੀ ਉਤਰਨਾ ਜਾ ਕੇ ਹੈ. ਦੇਖੋ ਜੈਸਪਰ ਤੇ ਲੋਕਾਂ ਦਾ ਸਪਨਾ ਹੁੰਦਾ ਹੈ ਕਿ ਜੈਸਪਰ ਚਲੀ, ਜਿੱਦਾਂ ਦਿੱਲੀ ਤੋਂ ਜਾਂਦੇ ਲੋਕ ਵੀ ਮਸੂਰੀ ਜਾਣਾ ਹੈ ਜੀ, ਫਲਾਨਾ ਸ਼ਿਮਲਾ ਜਾਣਾ ਹੈ, ਉਦਾਂ ਜੈਸਪਰ ਹੈ. ਸੋ ਲਾਈਕ ਵੈਨ ਆਈ ਵਾਸ ਯੰਗ ਆਈ ਆਲਵੇਜ਼ ਯੂਜ਼ ਟੂ ਸੇ ਮਾਈ ਪੇਰੈਂਟਸ ਲਾਈਕ ਹਾਊ ਲੱਕੀ ਦੋਸ ਪੀਪਲ ਆਰ ਹੂ ਲਿਵ ਇਨ ਸ਼ਿਮਲਾ, ਬਿਕੋਜ਼ ਵੀ ਸਪੈਂਡ ਅ ਲੋਟ ਆਫ ਮਨੀ ਟੂ ਵਿਜ਼ਿਟ ਸ਼ਿਮਲਾ ਐਂਡ ਦੇ ਆਰ ਸਟੇਇੰਗ ਦੇਅਰ. And same thing, my guest, like I work in a hotel as well, so my guest says to me, oh, you guys are so lucky, you stay here, you spend thousands of dollars yeah. to visit Jasper. Yeah. I know it is quite expensive. I went to Banff once, and Banff, in the high time seasons, the rates go to $500 a day. And even rates are high, and they are almost full. They are almost full, of course. They almost. It's a very expensive yeah. and very highly booked area. So, ਮਨੀਸ਼ ਦੀ ਕਿਸਮਤ ਹੈ ਕਿ ਸਿਤਾਰਾ ਇਹਨਾਂ ਦਾ ਬੁਲੰਦ ਹੋ ਗਿਆ ਤੁਹਾਡੀ ਵਜ੍ਹਾ ਨਾਲ. ਤੇ ਜਾਂਦੇ ਸਾਰ ਇੰਟਰਵਿਊ ਚ ਵੀ ਕਿਹਾ ਸੀ, ਮੈਂ ਕਿਹਾ ਜਸਟ ਗਿਵ ਮੀ ਟਾਈਟ ਹਗ ਐਂਡ ਦੈਨ ਮੈਂ ਕਿਹਾ ਯੂ ਆਰ ਲੇਡੀ ਲੱਕ ਇਜ਼ ਵਿਦ ਯੂ, ਦੈਟਸ ਵਾਈ ਯੂ ਗਾਟ ਵੀਜ਼ਾ. ਐਂਬੈਸੀ ਆਫੀਸਰ ਵੀ ਹੱਸ ਰਿਹਾ ਸੀ, ਕਹਿੰਦੇ ਬਹੁਤ ਤੇਜ਼ ਹੈ, ਇਹਨੂੰ ਦੇ ਹੀ ਦਿਓ, ਇਹਨੇ ਜਾਨ ਛੱਡਣੀ ਨਹੀਂ ਹੈ. ਆਪਾਂ ਸ਼ਾਇਦ ਤੁਹਾਨੂੰ ਯਾਦ ਹੋਗਾ ਕਿ ਆਪਾਂ ਪਹਿਲਾਂ ਇੱਕ ਵਾਰ ਗੱਲ ਕਰ ਰਹੇ ਸੀ, ਤੇ ਮੈਂ ਸੁਖਮਨ ਨੂੰ ਵੀ ਕਿਹਾ ਸੀ, ਤੁਹਾਨੂੰ ਵੀ ਕਿਹਾ ਸੀ ਕਿ ਬਈ ਇਹ ਵਾਈਫ ਦਾ ਜਾਣਾ ਬਹੁਤ ਹੀ ਮਟੀਰੀਅਲ ਇੱਕ ਇਨਫੋਰਮੇਸ਼ਨ ਹੈ, ਕਿਉਂਕਿ ਵਾਈਫ ਦਾ ਇੱਕ ਬੋਲਣ ਦਾ ਸਟਾਈਲ ਤੇ ਵਾਈਫ ਦਾ ਕੌਨਫੀਡੈਂਸ ਹੈ ਜਿਹੜਾ ਇੱਕ ਕੰਟੀਜੀਅਸ ਹੈ, ਮਤਲਬ ਇਸ ਚੀਜ਼ ਨੂੰ ਸਾਰੇ ਡਾਇਨਾਮਿਕ ਨੂੰ ਹਿਲਾ ਦੇਗਾ. ਤੁਹਾਨੂੰ ਸ਼ਾਇਦ ਯਾਦ ਹੋਗਾ, ਤੁਹਾਨੂੰ ਸ਼ਾਇਦ ਕਿ ਵਾਈਫ ਦਾ ਪ੍ਰੈਜੈਂਸ ਇਟ ਇਜ਼ ਇਲੈਕਟ੍ਰੀਫਾਈਂਗ, ਇਟ ਵਿਲ ਚੇਂਜ ਦ ਡਾਇਨਾਮਿਕਸ ਆਫ ਦ ਹੋਲ ਸਿਚੁਏਸ਼ਨ. ਐਂਡ ਆਈ ਟੈਲ ਮੈਨੀ ਪੀਪਲ ਆਲਸੋ, ਬਟ ਅਨਫੋਰਚੁਨੇਟਲੀ ਮੈਨੀ ਵਾਈਫ ਥਿੰਕ ਕਿ ਵਾਈ ਗੋ ਟੂ ਇੰਡੀਆ, ਵਾਈ ਵੇਸਟ ਮਨੀ, you know I don't have time. It's the opposite sir, main zid kar rahi thi, just let me come, mainu pata hai main visa le lungi, just give me 2 minutes ohna naal, mainu aalando, but ithe in India it's like so confusing, like jede bhi hai gaya, har kise da apna point of view hai, koi kehnda aave, koi kehnda nahi aave, jinne bhi ithe like consultants hai adda pagal, like they just made you mad. So now I can understand him, ithe ke I see someone is saying okay it's good she came, someone is saying no just ask her to wait on her job, they might call on her job, so it's like more confusing and I can understand. So that's call why. call te jo mera experience hai call te kadi tade jehde job te call nahi karde, yeah they don't oh call, job nikalde lekin the baithe unna nahi samajh aunda na, like prince vi ethe oh kehnde hai na like any war refusal si to har step jehda hai ga oh soch ke le reha si ਕਿ ਨਹੀਂ ਅਗਰ ਇਦਾਂ ਹੋ ਗਿਆ ਜਾਂ ਇਦਾਂ ਹੋ ਗਿਆ, ਸੋ ਆਈ ਕੈਨ ਅੰਡਰਸਟੈਂਡ ਨਾਓ. ਚਲੋ ਪੁਰਾਣੇ ਸਾਰੇ ਜਿਹੜੇ ਰਿਫਿਊਜ਼ਲ ਧੁੱਲ ਗਏ, ਸਾਰੇ ਸਾਫ ਹੋ ਗਏ ਤੇ ਹੁਣ ਅਸੀਂ ਫਾਈਲਾਂ ਵੀ ਲਾਈਕ ਇਨ ਰੂਮ ਨੂੰ ਅਸੀਂ ਥੋੜਾ ਵੀਜ਼ਾ ਆਫਿਸ ਲਾਈਕ ਕੈਬਿਨ ਬਣਾਤਾ ਸੀ, ਸਟਿਕੀ ਨੋਟਸ ਐਂਡ ਆਲ ਦੈਟ ਸਟਫ, ਸੋ ਆ ਕੇ ਪਹਿਲੇ ਉਹ ਸਾਰਾ ਸਾਫ ਕੀਤਾ ਐਂਡ ਮੈਂ ਆਂਦੇ ਹੋਏ ਪੁੱਛ ਕੇ ਆਈ ਸੀ, ਮੈਂ ਕਿਹਾ ਆਰ ਯੂ ਸ਼ੋਰ ਅਸੀਂ ਇਹ ਸਾਰੀ ਮੇਲਸ ਵਗੈਰਾ ਆਈ ਕੈਨ ਡਿਸਟਰੋਏ ਰਾਈਟ ਨਾਓ, ਲਾਈਕ ਮੈਂ ਕਿਹਾ ਅਸੀਂ ਬਹੁਤ ਬਟ ਯਾ ਐਵਰੀਥਿੰਗ ਇਜ਼ ਗੁੱਡ ਨਾਓ, ਥੈਂਕ ਯੂ ਸੋ ਮਚ ਐਂਡ ਈਵਨ ਆਈ ਵਿਲ ਜਸਟ call Sukman sir as well once. Theek hai. Thank you very much for your time and I wish you well, both of you. Edmonton is waiting for you and I hope to see you sometime. Okay sir, thank you. Sat Sri Akal sir. Sat Sri Akal. Bye bye.